ਵਿਆਹਤਾ ਔਰਤਾਂ ਦੇ ਵੱਲੋਂ ਜਿੱਥੇ ਕਰਵਾ ਚੌਥ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਚੱਕਰੀ ਦਾ ਪਵਿੱਤਰ ਤਿਉਹਾਰ ਵੀ ਖਾਸ ਮਹੱਤਵ ਰੱਖਦਾ ਹੈ। ਰਾਮਾ ਮੰਡੀ ਸ਼ਹਿਰ ਦੇ ਵਿੱਚ ਸਾਬਕਾ ਲੈਕਚਰਰ ਮੈਡਮ ਦਰਸ਼ਨਾ ਦੇਵੀ ਮਿੱਤਲ ਦੀ ਅਗਵਾਈ ਦੇ ਵਿੱਚ ਸ਼ਹਿਰ ਦੀਆਂ ਔਰਤਾਂ ਨੇ ਇਕੱਠੇ ਹੋ ਕੇ ਚੱਕਰੀ ਦਾ ਪਵਿੱਤਰ ਤਿਉਹਾਰ ਨੂੰ ਸ਼ਰਧਾ ਭਾਵਨਾ ਅਤੇ ਉਤਸ਼ਾਹ ਪੂਰਵਕ ਮਨਾਇਆ। ਇਸ ਚੱਕਰੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਔਰਤਾਂ ਨੇ ਆਪਣੇ ਬੱਚਿਆਂ ਦੀ ਤੰਦਰੁਸਤੀ ਲੰਮੀ ਉਮਰ ਦੇ ਲਈ ਚੱਕਰੀ ਦਾ ਵਰਤ ਰੱਖਿਆ ਅਤੇ ਸਾਬਕਾ ਲੈਕਚਰਰ ਦਰਸ਼ਨਾ ਦੇਵੀ ਮਿੱਤਲ ਦੇ ਗ੍ਰਹਿ ਵਿਖੇ ਇਕੱਠੇ ਹੋ ਕੇ ਔਰਤਾਂ ਨੇ ਜਿੱਥੇ ਚੱਕਰੀ ਦਾ ਤਿਉਹਾਰ ਨੂੰ ਸਮਰਪਿਤ ਪੂਜਾ ਅਰਚਨਾ ਕੀਤੀ, ਉੱਥੇ ਹੀ ਤੰਬੋਲਾ ਆਦਿ ਖੇਡ ਕੇ ਤਿਉਹਾਰ ਦਾ ਖੂਬ ਆਨੰਦ ਮਨਾਇਆ ਗਿਆ। ਚੱਕਰੀ ਸੈਲੀਬ੍ਰੇਸ਼ਨ ਹੈ ਜਿਹੜੀ, ਇਹ ਤਿਉਹਾਰ ਹੀ ਇਸ ਤਰ੍ਹਾਂ ਵੀ ਹਰ ਇੱਕ ਲੇਡੀਜ਼ ਦੇ ਲਈ ਇਹ ਇੱਕ ਮਾਂ ਮੰਨਣ ਦਾ ਸਨਮਾਨ ਮਿਲਦਾ ਇਸ ਵਰਤ ਦੇ ਅਕੋਰਡਿੰਗ। ਜਦੋਂ ਕੋਈ ਵੀ ਲੇਡੀ ਮਾਂ ਬਣ ਜਾਂਦੀ ਹੈ ਤਾਂ ਉਹ ਇਹ ਆਪਣੇ ਆਪ ਨੂੰ ਸੁਭਾਗਵਤੀ ਸਮਝਦੀ ਹੈ ਵੀ ਮੈਂ ਇਹ ਵਰਤ ਰੱਖਣ ਦੇ ਕਾਬਲ ਹੋ ਜਾਂਦੀ ਹੈ। ਠੀਕ ਹੈ, ਸਾਡੇ ਹਿੰਦੂ ਧਰਮ ਦੇ ਵਿੱਚ ਕਹਿੰਦੇ ਆ ਵੀ ਇਹ ਜਿਹੜੀ ਚੱਕਰੀ ਸੈਲੀਬ੍ਰੇਸ਼ਨ ਕੀਤੀ ਜਾਂਦੀ ਹੈ ਲੜਕਾ ਹੋਣ ਤੋਂ ਬਾਅਦ ਕੀਤੀ ਜਾਂਦੀ ਹੈ, ਪਰ ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਲੜਕੀ ਔਰ ਲੜਕੇ ਦੇ ਵਿੱਚ ਕੋਈ ਅੰਤਰ ਹੀ ਨਹੀਂ ਹੈਗਾ। ਠੀਕ ਹੈ, ਪਰਮਾਤਮਾ ਦੀ ਦੇਣ ਹੈ, ਪਰ ਫਿਰ ਵੀ ਜਿਸ ਤਰ੍ਹਾਂ ਵੀ ਕਰਦੇ ਆ ਇਹ ਵਰਤ ਬਹੁਤ ਟਫ ਵਰਤ ਹੈ, ਪਰ ਜਿਸ ਤਰ੍ਹਾਂ ਕਰਵਾ ਚੌਥ ਦੀ ਮਹੱਤਤਾ ਗਿਣੀ ਗਈ ਹੈ ਹੁਣ ਤੱਕ ਸਾਰਾ ਬੜੀ ਉਹਦੀ ਐਡ ਆਉਂਦੀ ਹੈ, ਪਰ ਇਹ ਚੱਕਰੀ ਦੀ ਥੋੜ੍ਹੀ ਐਡ ਘੱਟ ਆਉਂਦੀ ਹੈ। ਕਰਵਾ ਚੌਥ ਹੀ ਕਰਾਈ ਹੈ, ਉਸੇ ਤਰ੍ਹਾਂ ਲੇਡੀ ਸਾਰਾ ਦਿਨ ਇਹਦਾ ਵਰਤ ਰੱਖਦੀਆਂ, ਸਵੇਰ ਉੱਠ ਕੇ ਸਰਗੀ ਕਰਦੀਆਂ, ਸਾਰਾ ਦਿਨ ਭੁੱਖੀਆਂ 'ਤੇ ਰਹਿੰਦੀਆਂ। ਜਿਸ ਤਰ੍ਹਾਂ ਉਹ ਆਪਣੇ ਪਤੀ ਦੇ ਲਈ ਵੀ ਅਰਦਾਸ ਕਰਦੀਆਂ ਭਗਵਾਨ ਦੇ ਅੱਗੇ ਵੀ ਮੇਰੇ ਪਤੀ ਦੀ ਜਿਹੜੀ ਉਮਰ ਹੈ ਉਹ ਲੰਬੀ ਰਹੇ, ਮੈਂ ਸਦਾ ਸਾਗਰ ਰਹਾਂ, ਇਸੇ ਤਰ੍ਹਾਂ ਵੀ ਮੈਂ ਕਹਿੰਦੀ ਹਾਂ ਵੀ ਇੱਕ ਔਰਤ ਉਦੋਂ ਤੱਕ ਅਧੂਰੀ ਹੈ ਜਦੋਂ ਤੱਕ ਉਹਦੇ ਬੱਚੇ ਨਹੀਂ ਹੈ। ਠੀਕ ਹੈ, ਪਰ ਪਰਮਾਤਮਾ ਦੀ ਦੇਣ ਹੈ ਵੀ, ਅਤੇ ਉਸੇ ਤਰ੍ਹਾਂ ਹੀ ਉਹ ਵੀ ਚਾਹੁੰਦੀ ਹੈ ਵੀ ਮੇਰੇ ਬੱਚੇ ਦੀ ਹੈਲਥ ਵੈਲਥ ਹੈ ਜਿਹੜੀ ਉਹ ਬਹੁਤ ਅੱਛੀ ਰਹੇ, ਉਹ ਸਾਰਾ ਦਿਨ ਉਹਦੇ ਲਈ ਭੁੱਖੀ ਪਿਆਸੀ ਰਹਿ ਦਿੰਦੀ ਹੈ, ਪਰ ਕਰਵਾ ਚੌਥ ਦੇ ਵਿੱਚ ਜਿਸ ਤਰ੍ਹਾਂ ਉਹ ਚੰਦਰਮਾ ਨੂੰ ਦੇਖ ਕੇ ਖਾਣਾ ਖਾਂਦੀ ਹੈ, ਉਸੇ ਤਰ੍ਹਾਂ ਇਹ ਆਪਣੇ ਸਟਾਰ ਨੂੰ ਦੇਖ ਕੇ ਸ਼ਾਮ ਨੂੰ ਜਦੋਂ ਵੀ ਸਟਾਰ ਨਿਕਲਦੇ ਹੈ ਆਪਣੇ ਆਸਮਾਨ ਦੇ ਵਿੱਚ ਉਹ ਸਟਾਰ ਨੂੰ ਦੇਖ ਕੇ ਆਪਣੇ ਬੱਚੇ ਨੂੰ ਗੋਦ 'ਚ ਲੈ ਕੇ ਉਹਨੂੰ ਅਰਗ ਦੇ ਕੇ ਉਹ ਖਾਣਾ ਖਾਂਦੀ ਹੈ। ਅਤੇ ਉਸੇ ਤਰ੍ਹਾਂ ਜਿਹੜੀ ਅੱਜ ਇਹ ਫਸਟ ਚੱਕਰੀ ਸੈਲੀਬ੍ਰੇਸ਼ਨ ਕੀਤੀ ਗਈ, ਮੈਂ ਆਪਣੇ ਪੋਤੇ ਦੀ ਪਹਿਲੀ ਚੱਕਰੀ ਸੈਲੀਬ੍ਰੇਟ ਕਰ ਰਹੀ ਹਾਂ ਜਿਹਦੇ ਵਿੱਚ ਮੈਂ ਬਹੁਤ ਅੱਛਾ ਡੈਕੋਰੇਟ ਵੀ ਕੀਤਾ ਹੈ, ਅਤੇ ਉਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਬੜਾ ਵਧੀਆ ਫੰਕਸ਼ਨ ਵੀ ਰੱਖਿਆ, ਲਗਭਗ 25 ਲੇਡੀਜ਼ ਨੂੰ ਮੈਂ ਇਨਵਾਈਟ ਕੀਤਾ ਹੋਇਆ ਜਿਹਦੇ ਵਿੱਚ ਉਹ ਬਹੁਤ ਇੰਜੋਏ ਕਰ ਰਹੀਆਂ, ਆਪਣਾ ਆਪਣੇ ਐਕਸਪੀਰੀਅੰਸ ਦੱਸ ਰਹੀਆਂ। ਸਾਰਿਆਂ ਨੇ ਬਹੁਤ ਅੱਛਾ ਚੱਕਰੀ ਦਾ ਵਰਤ ਰੱਖਿਆ ਹੋਇਆ, ਮੈਂ ਉਹਨਾਂ ਲਈ ਥੋੜ੍ਹਾ ਥੋੜ੍ਹਾ ਅਰੇਂਜਮੈਂਟ ਕੀਤਾ, ਬੱਚਿਆਂ ਲਈ ਵੀ ਅਰੇਂਜਮੈਂਟ ਕੀਤਾ। ਮੈਂ ਚਾਹੁੰਦੀ ਹਾਂ ਵੀ ਸਾਰੇ ਵੀ ਮੇਰੇ ਪੋਤੇ ਨੂੰ ਇਹ ਆਸ਼ੀਰਵਾਦ ਦੇਣ ਤਾਂ ਕਿ ਇਹ ਵੱਧਦਾ ਫੁੱਲਦਾ ਰਹੇ, ਮੇਰੇ ਕੁੱਲ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰਦਾ ਰਹੇ। ਮੈਂ ਸਾਰਿਆਂ ਨੂੰ ਚੱਕਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਅਤੇ ਉਹਨਾਂ ਨੂੰ ਜੀ ਆਇਆਂ ਵੀ ਆਖਦੀ ਹਾਂ। ਮੈਂ ਮੰਡੀ ਨਿਵਾਸੀਆਂ ਨੂੰ ਵੀ ਇਹ ਕਹਿੰਦੀ ਹਾਂ ਵੀ ਲੜਕਾ ਲੜਕੀ ਦੇ ਵਿੱਚ ਕੋਈ ਡਿਫਰੈਂਸ ਨਹੀਂ ਹੈ, ਜਦੋਂ ਵੀ ਮਾਂ ਬਣ ਜੇ ਇੱਕ ਲੇਡੀ ਤਾਂ ਇਸ ਚੱਕਰੀ ਸੈਲੀਬ੍ਰੇਸ਼ਨ ਨੂੰ ਪੂਰੀ ਤਰ੍ਹਾਂ ਭਾਵ ਭਾਵ ਦੇ ਨਾਲ ਕੀਤਾ ਜਾਵੇ। ਬਹੁਤ ਖੁਸ਼ੀ ਦੀ ਗੱਲ ਹੈ, ਮੈਂ ਸਾਰਿਆਂ ਨੂੰ ਫਿਰ ਇੱਕ ਵਾਰੀ ਬਹੁਤ ਬਹੁਤ ਚੱਕਰੀ ਦੀਆਂ ਸੈਲੀਬ੍ਰੇਸ਼ਨ ਦੀਆਂ ਅਤੇ ਚੱਕਰੀ ਦੀਆਂ ਵਧਾਈਆਂ। ਬਹੁਤ ਵਧੀਆ ਫੀਲ ਹੋ ਰਿਹਾ ਜਿਵੇਂ ਮੈਡਮ ਦੱਸ ਚੁੱਕੇ ਨੇ ਚੱਕਰੀ ਦਾ ਵਰਤ ਰੱਖਿਆ ਜਾਂਦਾ, ਇਸ ਵਰਤ ਦੀ ਉੱਨੀ ਮਹੱਤਤਾ ਰੱਖੀ ਜਾਂਦੀ ਜਿੰਨੀ ਕਰਵਾ ਚੌਥ ਦੇ ਵਰਤ ਰੱਖੀ ਜਾਂਦੀ ਹੈ। ਜਿਵੇਂ ਕਰਵਾ ਚੌਥ ਦਾ ਵਰਤ ਰੱਖ ਕੇ ਔਰਤ ਸਾਰੀ ਨੂੰ ਭੁੱਖੀ ਰਹਿੰਦੀ ਹੈ, ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਹੈ, ਸੇਮ ਉਸੇ ਤਰ੍ਹਾਂ ਇੱਕ ਲੇਡੀ ਆਪਣੇ ਬੱਚੇ ਦੀ ਇੱਕ ਬੱਚਾ ਇੱਕ ਦੋ ਹੈ ਦੋ ਉਹਨਾਂ ਦੀ ਲੰਬੀ ਉਮਰ ਲਈ, ਉਹਨਾਂ ਦੀ ਸਿਹਤ ਦੀ ਅੱਛੀ ਮਤਲਬ ਵਧੀਆ ਫੁੱਲਣ ਵਧੀਆ ਤਰੱਕੀਆਂ ਕਰਨ ਉਹਦੇ ਲਈ ਵਰਤ ਰੱਖਦੀ ਹੈ। ਕਰਵਾ ਚੌਥ ਦੇ ਵਿੱਚ ਫਰਕ ਆਪਾਂ ਚੰਦ ਨੂੰ ਦੇਖ ਕੇ ਵਰਤ ਖੋਲ ਲੈਂਦੇ, ਇਹਦੇ 'ਚ ਆਪਾਂ ਸਟਾਰ ਨੂੰ ਦੇਖ ਕੇ ਵਰਤ ਖੋਲ ਲੈਂਦੇ ਹਾਂ। ਅੱਜ ਪ੍ਰੋਗਰਾਮ ਦਰਸ਼ਨਾ ਮੈਮ ਦੇ ਘਰ ਕੀਤਾ ਗਿਆ, ਅਸੀਂ 30 ਲੇਡੀਜ਼ ਹੈਗੇ ਨੇ, ਇਹਦੇ ਕੋਲ ਬਹੁਤ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਮੈਂ ਇੱਕ ਵਾਰ ਦਰਸ਼ਨਾ ਮੈਮ ਥੈਂਕ ਯੂ ਕਹਿਣਾ ਚਾਹੂੰਗੀ ਕਿ ਇੰਨਾ ਅੱਛਾ ਫੰਕਸ਼ਨ ਕਰਨ ਲਈ ਔਰ ਸਾਨੂੰ ਸਭ ਨੂੰ ਬੁਲਾ ਕੇ ਸਾਡਾ ਇੰਨਾ ਇੰਜੋਏ ਕਰਨਾ। ਥੈਂਕ ਯੂ ਮੈਮ, ਥੈਂਕ ਯੂ ਸੋ ਮਚ। ਪਰਿਵਾਰ ਵੱਲੋਂ ਜਿਹੜਾ ਇਹ ਤਿਉਹਾਰ ਮਨਾਇਆ ਗਿਆ ਹੈ ਬਹੁਤ ਹੀ ਧੂਮਧਾਮ ਤਰੀਕੇ ਨਾਲ, ਅਤੇ 30 ਲੇਡੀਜ਼ ਦੁਆਰਾ ਮਤਲਬ ਕੋਆਪਰੇਸ਼ਨ ਦੁਆਰਾ ਉਹਨਾਂ ਦੇ ਅਤੇ ਬਹੁਤ ਹੀ ਅੱਛੇ ਤਰੀਕੇ ਨਾਲ ਮੈਮ ਵੱਲੋਂ ਹੀ ਕੋਆਪਰੇਟ ਕੀਤਾ ਗਿਆ ਹੈ। ਅਤੇ ਅਸੀਂ ਇਹ ਤਿਉਹਾਰ ਜਿਵੇਂ ਕਿ ਮੈਮ ਨੇ ਵੀ ਦੱਸਿਆ, ਮੇਰੀ ਕੁਲੀਗ ਨੇ ਵੀ ਦੱਸਿਆ ਕਿ ਇਹ ਬੱਚਿਆਂ ਲਈ ਹੀ ਬਣਾਇਆ ਜਾਂਦਾ ਹੈ ਔਰ ਬੱਚਿਆਂ ਲਈ ਹੀ ਸਟਾਰ ਦੇ ਕੇ ਹੀ ਲੇਡੀਜ਼ ਵਰਤ ਖੋਲਦੀਆਂ ਹੈ। ਅਤੇ ਮੈਂ ਇਸ ਮੌਕੇ 'ਤੇ ਇਹਨਾਂ ਦੇ ਪਹਿਲੇ ਬਹੁਤ ਬਹੁਤ ਵਧਾਈਆਂ ਦੇਣਾ ਚਾਹਵਾਂਗੀ ਮੈਮ ਨੂੰ ਕਿ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਇਹ ਸੈਲੀਬ੍ਰੇਟ ਕੀਤਾ। ਥੈਂਕ ਯੂ, ਥੈਂਕ ਯੂ ਸੋ ਮਚ।